ਮੈਂ ਤੈਨੂੰ ਕੀ ਮਸਲਾ ਹੈ, ਐਡਾ ਸੋਹਣੀ ਗੱਲ ਸਮਝਾ ਰਿਹਾ ਸਰ, ਬੈਠ ਜਾ ਦੋ ਜਣੇ। ਇੱਕ ਤਾਂ ਪੱਲਾ ਜਾਂਦਾ ਜਲਸੇ 'ਚ ਆਣ ਕੇ ਨਾ ਬੰਦਿਆਂ ਨੇ ਪ੍ਰੋਗਰਾਮ ਵਾੜਨਾ ਹੁੰਦਾ, ਇਹਨਾਂ ਬੇੜਾ ਗਰਕ ਕਰਨ ਢਿੰਗ ਲੱਗੇ ਨਾ ਫਟਕਰੀ, ਇਹਨਾਂ ਦਾ ਲੱਗਾ ਕੀ ਹੁੰਦਾ? ਉਹਨਾਂ ਨੂੰ ਧਿਆਨ ਕੇ ਉਚਕਲ ਉੱਠਦੀ ਹੈ ਬਸ, ਵੀ ਕੋਈ ਨਾ ਕੋਈ ਉਂਗਲ ਲੈਣੀ ਹੈ। ਉਹ ਤਾਂ ਜਿਹੜੀ ਮੋਰੀ ਦਾ ਪਤਾ ਨਾ ਹੋਵੇ ਉੱਥੇ ਨਹੀਂ ਹੱਥ ਦੇਈਦਾ, ਹੈ ਬੇਹਦ ਹੈ ਤੇਰਾ ਅੰਤ। ਮੈਂ ਕੰਨਾਂ ਵਾਲੇ ਡਾਕਟਰ ਕੋਲ ਗਿਆ ਅਤੇ ਮੈਨੂੰ ਮੈਂ ਉਹਨੂੰ ਕਿਹਾ ਜੀ ਮੇਰਾ ਕੰਨ ਜਿਹੜਾ ਹੈ ਨਾ ਬੜਾ ਦਰਦ ਹੁੰਦਾ। ਉਹਨੇ ਕਿਹਾ ਜੀ ਇਹਦੇ 'ਚ ਕੀ ਮਾਰਿਆ ਸੀ? ਅਤੇ ਮੈਂ ਕਿਹਾ ਤੀਲੀ ਮਾਰ ਬੈਠਾ। ਕਹਿੰਦਾ ਮੌਲੂ ਜੀ ਅਸੀਂ ਕਾਹਦੇ ਲਈ ਬੈਠੇ ਹਾਂ ਜਿਹੜੀ ਮੋਰੀ ਦਾ ਪਤਾ ਨਾ ਹੋਵੇ ਨਾ ਉੱਥੇ ਉਂਗਲ ਨਹੀਂ ਦੇਈਦੀ ਹੈ। ਕਸਮੇ ਮੈਨੂੰ ਡਾਕਟਰ ਨੇ ਕਹਿਤਾ। ਉਹਨੇ ਕਿਹਾ ਅਸੀਂ ਕਾਹਦੇ ਲਈ ਬੈਠੇ ਹਾਂ ਜੇ ਤੁਸੀਂ ਕੰਨਾਂ 'ਚ ਤੀਲੀਆਂ ਮਾਰਨੀਆਂ? ਸੱਚੀ ਗੱਲ ਮੈਨੂੰ ਡਾਕਟਰ ਨੇ ਕਿਹਾ। ਅਤੇ ਖੁਦਾ ਦਾ ਨਾਂ ਜੇ ਇੱਥੇ ਜਲਸੇ ਦੇ ਵਿੱਚ ਕੋਈ ਬੰਦਾ ਜਲਸੇ ਦੇ ਵਿੱਚ ਉੱਠ ਕੇ ਤਾਂ ਇੱਧਰ ਉੱਧਰ ਨਾ ਹੋਇਆ ਕਰੇ, ਉਹ ਇੰਤਜ਼ਾਮੀਆਂ ਜਾਣੇ ਤਾਂ ਉਹਨਾਂ ਦਾ ਕੰਮ ਜਾਣੇ, ਤੁਸੀਂ ਮੇਰੇ ਵੱਲ ਵੇਖਿਆ ਜੇ। ਬੋਲੋ ਬਈ, ਹਜ਼ੂਰ ਦੀ ਮਾਂ ਨੇ ਕਿਹਾ ਜਿਹਨੇ ਦਿੱਤਾ ਹੈ ਉਹਨੇ ਰਜ਼ਾਕ ਦਰਦਰਸ਼ੀ ਜ਼ਹੀਰ ਸਾਹਿਬ ਦਾ, ਜ਼ਾਹਰ ਜ਼ਹੀਰ ਦਾ, ਕਾਰੀ ਮੁਹੰਮਦ ਯਾਹੀਆ ਦਾ। ਲੈ ਪੁੱਤਰੋ ਮੇਰੀ ਇੱਜ਼ਤ ਰੱਖਣੀ ਹੁਣ ਤੁਸਾਂ ਸਾਰਿਆਂ, ਆਹ ਸਾਰੇ ਮੇਰੇ ਯਾਰ ਬੈਠੇ ਨੇ ਭਾਈ ਇਬਰਾਹਿਮ, ਕੀ ਨਾਮ ਸੀ ਅਦੇ, ਅਦਰੀਸ ਸਾਹਿਬ, ਸਹੀਦ ਸਾਹਿਬ, ਪੁਰਾਣੇ ਮੇਰੇ ਯਾਰ, ਇਹ ਜਵਾਨੀ ਕਾਲੀ ਦਾੜੀ 'ਚ ਮੇਰੇ ਯਾਰ ਬਣੇ ਹੁਣ ਬੁੱਢੇ ਹੋ ਗਏ। ਇੱਥੇ ਸਬਜ਼ੀ ਵਾਲੇ ਬੈਠੇ ਨੇ ਭਾਈ ਜਨਾਬ ਜੀ, ਅੱਲਾ ਬਰਕਤ ਦੇਵੇ ਸਾਰਿਆਂ ਪੜ੍ਹਨਾ ਜ਼ਰਾ ਮਿਲ ਕੇ, ਇੰਨਾ ਕਾਰੀ ਨੀਰ ਸਾਹਿਬ ਦੇ ਕੁੜਮ ਨੇ ਲੈ ਵੀ ਇੰਨਾ ਮਜਮਾ ਐਂਡ ਤੱਕ ਜਿਹੜੇ ਦੁਆਰਾ 'ਤੇ ਨਾ, ਤੁਸੀਂ ਜ਼ਰਾ ਜ਼ੋਰ ਘੱਟ ਲਾਇਆ ਜੇ, ਕਿਉਂਕਿ ਇੱਧਰ ਉੱਧਰ ਵੀ ਬੰਦਾ ਹੋ ਸਕਦਾ ਹੈ। ਅਤੇ ਬਾਕੀ ਸਾਰੇ ਪੜ੍ਹਨ ਜ਼ਰਾ ਇੰਨਾ ਮਜਮਾ, ਪੁੱਤਰੋ ਆਪਾਂ ਜ਼ਰਾ ਹਜ਼ੂਰ ਦੀ ਨਾਚ 'ਚ ਮੁਕਾਬਲਾ